ਹੈਲੋ ਦੋਸਤੋ, ਵੈਲਕਮ ਟੂ ਟਰੈਵਲ ਬਲੌਗਸ ਪੰਜਾਬੀ। ਅਤੇ ਅੱਜ ਦੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦੁਬਈ ਬਾਰੇ। ਦੇਖੋ ਦੋਸਤੋ, ਮੈਂ ਤੁਹਾਨੂੰ ਜਿੱਦਾਂ ਸੀਰੀਜ਼ ਦੇ ਸ਼ੁਰੂਆਤ ਵਿੱਚ ਵੀ ਦੱਸਿਆ ਸੀਗਾ ਕਿ ਸਾਡਾ ਟ੍ਰਿਪ ਜਿਹੜਾ ਦੁਬਈ ਦਾ ਲਗਭਗ ਹਫ਼ਤੇ ਦਾ ਸੀਗਾ। ਅਤੇ ਮੇਰੇ ਵੀਡੀਓ ਬਣਾਉਣ ਦਾ ਅਤੇ ਟਰੈਵਲ ਬਲੌਗਸ ਪਾਉਣ ਦਾ ਮਕਸਦ ਸਿਰਫ ਇਹੀ ਸੀ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਗੱਲ ਪਹੁੰਚੇ ਕਿ ਤੁਸੀਂ ਏਜੰਟਾਂ ਦੇ ਚੱਕਰ ਵਿੱਚ ਨਾ ਪੈ ਕੇ ਸਿੱਧਾ ਆਪ ਵੀਜ਼ਾ ਅਪਲਾਈ ਕਰਕੇ ਖੁਦ ਦੁਬਈ ਜਾ ਸਕਦੇ ਹਾਂ ਅਤੇ ਖੁਦ ਉੱਥੇ ਇੰਜੋਏ ਕਰ ਸਕਦੇ ਹਾਂ। ਇਹ ਬਹੁਤਾ ਕੋਈ ਟਫ ਗੱਲ ਨਹੀਂ ਹੈਗੀ, ਤੁਸੀਂ ਸਿੰਪਲੀ ਆਪ ਆਪਣਾ ਵੀਜ਼ਾ ਕਰਾਓ, ਆਪ ਆਪਣੀ ਫਲਾਈਟ ਕਰਾਓ ਅਤੇ ਆਪ ਜਾ ਸਕਦੇ ਹਾਂ। ਕੁਛ ਏਜੰਟ ਸਿਰਫ ਆਪਣਾ ਰੀਜ਼ਨੇਬਲ ਪ੍ਰਾਈਸ ਰੱਖ ਕੇ ਦਿੰਦੇ ਆ ਦੁਬਈ ਦਾ ਟੂਰਿਸਟ ਵੀਜ਼ਾ, ਬਟ ਉਹਨਾਂ ਦੀ ਸੰਖਿਆ ਬਹੁਤ ਘੱਟ ਆ। ਅਤੇ ਮੇਰਾ ਮਕਸਦ ਇਹੀ ਆ ਕਿ ਤੁਸੀਂ ਆਪ ਜਾਓ, ਆਪ ਤੁਸੀਂ ਅਪਲਾਈ ਕਰੋ ਵੀਜ਼ਾ ਦੁਬਈ ਦਾ, ਆਪ ਟਿਕਟਾਂ ਬੁੱਕ ਕਰਾਓ। ਇਹ ਕੋਈ ਬਹੁਤਾ ਰੋਕੇਟ ਸਾਇੰਸ ਵਾਲਾ ਕੰਮ ਨਹੀਂ ਹੈਗਾ, ਕੋਈ ਸਿੰਪਲ ਥੋੜ੍ਹਾ ਪੜ੍ਹਿਆ ਲਿਖਿਆ ਬੰਦਾ ਵੀ ਕਰ ਸਕਦਾ ਹੈ। ਅਤੇ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਇਹ ਸੀਰੀਜ਼ ਬਣਾਉਣ ਦੀ, ਅਤੇ ਇਸ ਸੀਰੀਜ਼ ਦੇ ਵਿੱਚ ਜੇ ਤੁਹਾਨੂੰ ਕੁਝ ਪਸੰਦ ਆਇਆ ਹੋਊਗਾ, ਹਾਲਾਂਕਿ ਮੇਰੇ ਸਬਸਕ੍ਰਾਈਬਰਾਂ ਦੀ ਹਲੇ ਸੰਖਿਆ ਬਹੁਤ ਘੱਟ ਆ, ਪਰ ਉਹ ਫਿਊਚਰ ਵਿੱਚ ਵਧੂਗੀ ਅਤੇ ਫਿਊਚਰ ਵਿੱਚ ਆਪਾਂ ਹੋਰ ਵੀ ਟਰੈਵਲ ਸੀਰੀਜ਼ ਲੈ ਕੇ ਆਵਾਂਗੇ। ਧੰਨਵਾਦ ਫੋਰ ਵਾਚਿੰਗ ਮਾਈ ਵੀਡੀਓਜ਼, ਥੈਂਕ ਯੂ ਜਿਨ੍ਹਾਂ ਨੇ ਵੀ ਮੈਨੂੰ ਸਬਸਕ੍ਰਾਈਬ ਕੀਤਾ, ਅਤੇ ਇੱਦਾਂ ਹੀ ਸਪੋਰਟ ਜਾਰੀ ਰੱਖਿਓ ਅਤੇ ਆਪਾਂ ਅੱਗੇ ਹੋਰ ਵੀਡੀਓ ਬਣਾਵਾਂਗੇ। ਧੰਨਵਾਦ, ਰੱਬ ਰਾਖਾ, ਥੈਂਕ ਯੂ।